गलबात करने लिए साढ़े नाल ने भारतीय किसान यूनियन एकता अग्राहां दे सकत्तर शिंगारा सिंह मान जी। उन्होंने तुसी जाणांगे कुछ जिहड़े जथेबंदी ते सवाल भी उठाए आ कुछ मोदी सरकार वालों, उहदे बारे भी असीं इहनां नाल गलबात करांगे। स्वागत है शिंगारा सिंह मान जी तुहाडा। धन्नवाद जी, मेहरबानी। पहला सवाल मेरा इह है, अज एक खबर है अखबारां दे विच वी इह वी फंडिंग नूं लैके फंड आ रहा जिहड़ा उहदे नूं लैके आ वी जिहड़ा फंड आ उह बाहरों आ रहा, उहदे बारे की कहोगे? जिहड़ा मोदी सरकार ने कहा कि असीं जांच वी करवा सकदे हां जी। गल शुरू करन तो पहला मैं तुहाडे बाबूशाही चैनल का धन्नवाद भी करदा ते क्योंकि अज का समागम है जिहड़ा साडा जिन्ने भी 26 तरीक तो लैके साडे इस मोर्चे दे शहीद होए असी उहनां शहीदां नूं श्रद्धांजलि समागम अज का जिहड़ा पूरा दिन समर्पित किया होया ते इह साडा लगातार 3 दिन चलना है। पिंडां दे विच साडी जथेबंदी वल्लों 1500 पिंडां दे विच अज मनाया जाणा है। इसे तरह लगातार यह चलना है। किसान मजदूर संघर्ष कमेटी है उन्हां नाल साडा पहलां दे मुकाबले नाल बेहतर तालमेल होया, उन्हां वल्लों भी यानी सांझे तौर पर मुल्क दीआं जथेबंदियां वल्लों अज पूरे तौर पर पहलां तां मैं उन्हां नूं सारे शहीदां नूं श्रद्धांजलि भेंट करूँगा, श्रद्धा दे फुल भेंट करदा होया। जिथों तक सवाल मोदी हुकूमत ने अज दे अखबारां दी चर्चा है पूरी तो खास करके साडी जथेबंदी बीके यू एकता का नाँ लेके भी उन्होंने कहा होया भी इन्हों बाहरों फंड आ कितने आते हैं। बहुत कमाल की गल आ भी फंड आते असी कदे लुकोए नहीं, साडे बच्चे गए हुए हैं किरत कमाई के फूही फूही जोड़ के आपके मापिया की मदद कर रहा हो। साडे बच्चे उत्थे बेरियां तोड़ते हैं, ट्रक चलाते हैं, होर मजदूरी करते हैं, 24 घंटे चो 18 घंटे काम करते इतों जाके ए जोड़ते आ वो किरत की कमाई के आपका हिस्सा है। वो समझते हैं भी साडा जिहड़ा ये अंदोलन चल रहा है साडे मापिया का साडे भविख का अंदोलन है। इस अंदोलन के योगदान पाता है तो होगी ढिड पीड़ मोदी हुकूमत को भी फंड कितों आते हैं तो जेडे आप इन्हों इन्ने अरबा खरबा के फंड आते हैं लुट का पैसा इन्हों को इन्ना कट्ठा होंगे वो बारे कदे किसी ना कोई महकमा बोलिया ना मोदी हुकूमत इस गल आया। असल में मोदी हुकूमत को यह भरम है ये गल्लां जिहड़े आह जिहड़े जबर दे निशाने है जिहड़े हिसाब नाल इह इन्हां दे जिहड़े लुट दा माल सामदे आ इन्हां दीआं सियासी पार्टियां हुंदियां उन्हां दे इह दबके मेच आ जांदे आ उन्हां दे क्योंकि उह इत्थों तक भी चले जांदे आ जदों आए इनकम टैक्स दे इह छापियां दी उन्हां ते दाब पाउंदे आ पार्टियां छड्ड के इन्हां दी पार्टी 'च रल जांदे आ। इक इह लटेरियां जमातां दा पैंतड़ा बनाया होया भी जदों कोई सूत नहीं आउंदा इधर दी घेर लो पर इह किसान जथेबंदियां ते नहीं चलणा, ये लोगों का घोल है लोगों के अंदोलन में यह आए इस दबकों नाल कोई ऐ दबा देन यह भरम है मोदी का तो आने वाले दिनों के मोदी हुकूमत कढ देंगे। असी दसना चाहते असी कदे लुकोया नहीं, बुक्कल च गुड़ नहीं भन्या, साडी जथेबंदी बकायदा हिसाब रखती है, कल्ले कल्ले पैसे का हिसाब है, साडे पिंड कमेटियां तो लैके साडा जिहड़ी भी मर्जी एजेंसी जदों भी मर्जी पड़ताल कर सकती है, नवे पैसे तो लैके असी हिसाब करते हैं, पिंडां दे विच हर छमाही लिख के लाने सत्थां दे बोलते हैं, कदे साडे इक नवे पैसे का जे कोई साढ़े इस किस्म का मामला आता भी है घापला साडी जथेबंदी दे विच थां है नहीं, उहनूं अनेक असी गिणा सकते हैं साडे आगू जे भी माड़ा मोटा भी जे फंड दा इधर उधर दी कीती है असी पासे कीते आ जथेबंदी तों। ये जाण बुझ के मोदी हुकूमत भरम पाल रही है भी शायद बहुत पहला उन्होंने हमले करने का यतन किया, सानू अतवादी कहा उन्होंने, सानू नक्सलाइट कहा उन्होंने, अर्बन नक्सलाइट कहा सानू उन्होंने, इन्होंने टुकड़े टुकड़े गैंग कहने का यतन किया, इन्होंने यह बचोलगे कहने का यतन किया, इन्होंने पाकिस्तान के एजेंट कहने का यतन किया, इन्होंने सानू इतों तक विरोधी पार्टियां के चक्के हुए कहने का यतन किया। कि गल है जी इन्होंने साढ़े तो लाई नहीं जदों वह ऊल जलूल ओह जी ऊजा ओह जे फिरका प्रस्ती अर्गे नारे ये साडे घोड़ा नूं रंग देण दा यतन किया फिरकू रंग देण दा उत्थों इह जो कामयाब नहीं होए हुण आपदा सियासी जिहड़ा हैगा जिहड़ियां सरकारां दबके मारदियां हुंदियां इह दबकड़ा मारना शुरू करता। कल्ला इन्हां नहीं साडी जथेबंदी नूं कहा इत्थों तक आड़तियां नूं आड़तियां दे कल पंजाब दे आड़तियां दे क्योंकि पंजाब दे आड़तियां नाल साडे बखरेवें सीगे किसान जथेबंदी दे अज असीं इक मत होए आ क्यों क्योंकि उहनां दे किते नूं भी खतरा खड़ा हो गया इन्हां कानूनां दे नाल साडा किता बिल्कुल वह मर्द कराने हो गया साडे मौत दे वारंट है। अज जे कोई आड़त के साडे घोल नूं इस तरह कोई मदद कर रहे आ तो आड़तियां ते भी छापे मार दिओ। जदों असी किसान जथेबंदियां कहिंदियां सी वी इन्हां आड़तियां दे पासबुक्कां बणा दिओ सानूं इन्हां नूं कानूनी मानता दे दिओ उदों तां साडी गल सुणी नहीं इन्हां ने। इस करके जाण बुझ के यह धोखे भरी खेड है, यह मोदी हुकूम की खेड नहीं चलनी, इहनूं आने वाले थां ते आउणा पैणा, लोकां दा हजूम उठा हुआ है, लोक लहर है, ये लोगों का इकट्ठ है, इतने लोकतंत्र है जो लोगों की सुननी पैनी है। अज दसो कि वर्ग है जिहड़ा मोदी हुकम नूं फटकार नहीं पा रहा ते केड़ा वर्ग है जिहड़ा इस घोल की हमायत नहीं कर रहा। कल्ली भाजपा नूं छड्ड के भाजपा दे विचों भी वड्डा हिस्सा पंजाब की भाजपा की जिहड़ी कमेटी है वह तां इन्हां दे चरण फड़ी बैठी है भी साडी जान छड़ाओ।
ਅਤੇ ਇਹਨਾਂ ਨੇ ਉਲਟਾ ਇਹ ਕੀਤਾ ਹੋਇਆ ਮੋਦੀ ਹਕੂਮਤ ਨੇ ਵੀ 700 ਜ਼ਿਲ੍ਹਿਆਂ ਦੇ ਵਿੱਚ ਅਸੀਂ ਤਾਂ ਭਾਈ ਪ੍ਰਚਾਰ ਸ਼ੁਰੂ ਕਰਨਾ ਹੈ। ਪ੍ਰਚਾਰ ਕਰਕੇ ਜਾਣ ਦੇਖਣ ਤਾਂ ਸਹੀ ਕਿਸੇ ਪਿੰਡ 'ਚ ਜਾ ਕੇ, ਇੱਥੇ ਬੈਠੇ ਆ ਲੋਕ ਤਾਂ ਆਏ, ਸਮਝਾ ਲੈਣ ਇਹਨਾਂ ਨੂੰ, ਆਪਦੇ ਭਾਜਪਾ ਦੇ ਆਗੂਆਂ ਨੂੰ ਸਮਝਾ ਲੈਣ। ਇਹ ਜੇ ਐਡੇ ਭਲਾ ਚੰਗੇ ਕਾਨੂੰਨ ਹੋਣ, ਫਿਰ ਮੋਦੀ ਹਕੂਮਤ ਵਾਰ ਵਾਰ ਇਹ ਕਹਿ ਰਿਹਾ ਬਿਲਕੁਲ ਚੰਗੇ ਨਹੀਂ, ਕਿਉਂਕਿ ਕਾਰਪੋਰੇਟ ਘਰਾਣਿਆਂ ਦੇ ਨਾਲ ਜੋ ਉਹਨਾਂ ਦੀਆਂ ਸੌਦੇਬਾਜ਼ੀਆਂ ਕੀਤੀਆਂ ਹੋਈਆਂ, ਲਗਾਤਾਰ ਉਹਨਾਂ ਦੇ ਵਫਾਦਾਰੀ ਨਿਭਾਉਣੀ ਹੈ। ਇਸ ਕਰਕੇ ਅੱਜ ਇਹ ਸਵਾਲ ਜੇ ਉੱਠਦਾ ਸਾਰਿਆਂ ਨੂੰ ਵੀ ਐਡਾ ਕੁਛ ਵਾਪਰ ਰਿਹਾ, ਬੱਚਾ ਬੱਚੀ ਲੜਾਈ ਦੇ ਮੈਦਾਨ 'ਚ, ਅੱਜ ਦੇ ਤੁਸੀਂ ਸ਼ਰਧਾਂਜਲੀ ਸਮਾਗਮ ਦਾ ਅੰਕੜਾ ਕੱਢ ਲਓ, ਰੋਜ਼ ਇੱਕ ਜਾਨ ਲੱਗਦੀ ਹੈ ਇਕੱਲੇ ਇਸ ਮੋਰਚੇ 'ਚ, ਪਾਸੇ ਕਿੰਨੀਆਂ ਲੱਗਦੀਆਂ ਉਹ ਵੱਖ ਹੈ, ਇਸ ਮੋਰਚੇ 'ਚ ਔਸਤ ਇੱਕ ਜਾਨ ਰੋਜ਼ ਚਲੀ ਜਾਂਦੀ ਹੈ, ਪਰ ਮੋਦੀ ਹਕੂਮਤ ਦੇ ਕੋਈ ਕੰਨ 'ਤੇ ਜੂ ਨਹੀਂ ਸਰਕਦੀ। ਇੱਕ ਕਿਹਾ ਜਾ ਰਿਹਾ ਤੁਸੀਂ ਪੰਜਾਬ ਦੇ ਲੀਡਰਾਂ ਦੀ ਗੱਲ ਕੀਤੀ, ਪੰਜਾਬ ਦੇ ਲੀਡਰ ਆ ਹਰਜੀਤ ਗਰੇਵਾਲ, ਭਾਜਪਾ ਦੇ ਲੀਡਰ ਆ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਕੁਛ ਅਸੀਂ ਸੋਧਾਂ ਕਰਨੀਆਂ ਸੀ ਕਰਤੀਆਂ, ਹੁਣ ਜਿਹੜੇ ਮੰਨਣਾ ਮੰਨੋ ਨਹੀਂ ਮੰਨਣਾ ਨਾ ਮੰਨੋ, ਇਸ ਬਾਰੇ ਕਿਉਂ ਭਲਾ ਉਹਦੇ ਬਾਰੇ ਕੀ ਬੋਲੀਏ ਜਿਹੜੇ ਬੰਦੇ ਨੂੰ ਬੋਲਣ ਦੀ ਅਕਲ ਹੀ ਨਹੀਂ। ਮੈਂ ਤਾਂ ਉਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ, ਜਿਹੜੇ ਬੰਦੇ ਨੂੰ ਉਹਦਾ ਆਪਦਾ ਜਿਹੜੇ ਆਪਦੇ ਵਰਗ ਹੈ, ਗਰੇਵਾਲ ਕੌਮ ਨੇ ਉਹਦਾ ਬਾਈਕਾਟ ਕੀਤਾ ਹੋਇਆ, ਗਰੇਵਾਲ ਕੌਮ ਆਪ ਉਹਦੇ ਜਿਹੜਾ ਭਾਈਚਾਰਾ ਜਿਹਨੂੰ ਕਹਿੰਦੇ ਹੋਏ ਅਸੀਂ ਗੋਤ ਜਾਤਾਂ ਦੇ ਨਾਂ 'ਤੇ ਹੀ ਕਰਦੇ ਨਾ ਗੱਲਾਂ, ਉਹਦੇ ਗੋਤ ਦੇ ਬੰਦੇ ਉਹਦੇ ਪੂਤਲੇ ਸਾੜੀ ਜਾਂਦੇ, ਭਲਾ ਮੈਂ ਉਹਦੇ 'ਤੇ ਕੀ ਟਿੱਪਣੀ ਕਰਨਾ, ਮੈਂ ਉਹਦੇ 'ਤੇ ਆਪਦੀ ਟਿੱਪਣੀ ਕਰਨੀ ਨਹੀਂ ਚਾਹੁੰਦਾ ਕੋਈ ਇਹੋ ਜਿਹੇ ਬੰਦੇ ਨਾਲ ਜਿਹਨੂੰ ਬੋਲਣ ਦੀ ਅਕਲੀ ਨਹੀਂ। ਇਸ ਕਰਕੇ ਉਹਦਾ ਇਹੋ ਜਿਹਾ ਗੇੜ ਹੈ, ਬੋਲੀ ਜਾਣ ਸਾਨੂੰ ਕੋਈ ਫਰਕ ਨਹੀਂ ਪੈਂਦਾ, ਇੱਕ ਪੰਜਾਬੀ ਦੀ ਕਹਾਵਤ ਆ ਵੀ ਹਾਥੀ ਆਪਦੀ ਤੋਰ ਤੁਰਦਾ ਹੁੰਦਾ, ਕੁੱਤੇ ਭੌਂਕੀ ਜਾਣ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਉਸ ਖਾਤੇ 'ਚ ਹੀ ਪਾਊਂਗਾ ਮੈਂ ਗਰੇਵਾਲ ਨੂੰ, ਬਹੁਤਾ ਕੁਛ ਨਹੀਂ ਬੋਲਦਾ। ਮੈਂ ਤਾਂ ਸਗੋਂ ਅਰਦਾਸ ਕਰੂੰਗਾ ਵੀ ਉਸ ਗਰੇਵਾਲ ਵੀਰ ਨੂੰ, ਪੰਜਾਬ ਹੈ ਪੰਜਾਬ ਦਾ ਅੰਨ ਪਾਣੀ ਖਾਂਦਾ, ਉਹਨੂੰ ਮੱਤ ਦੇ ਮਹਾਤਮਾ ਪਰਮਾਤਮਾ, ਮੱਤ ਆਉਣੀ ਚਾਹੀਦੀ ਹੈ, ਉਹ ਮੱਤ ਭੁੱਲੇ ਨਾ, ਇਹ ਭੁੱਲ 'ਚ ਆ ਉਹ ਗਰੇਵਾਲ ਸਾਹਿਬ, ਅਸੀਂ ਚੰਗੀ ਤਰ੍ਹਾਂ ਨੇੜਿਓਂ ਜਾਣਦੇ ਹਾਂ, ਠੀਕ ਹੈ ਉਹਦੀ ਮਰਜ਼ੀ ਹੈ, ਹੋਰ ਮੁੜ ਆਊਗਾ, ਸਿਆਣੇ ਕਹਿੰਦੇ ਆ ਮੱਛੀ ਪੱਤਣ ਚੱਟ ਕੇ ਮੁੜਦੀ ਹੈ, ਉਹ ਵੀ ਮੁੜ ਆਊਗਾ, ਉਹਦੇ ਆਪਦੇ ਤਰਲੋਚਨ ਸਿੰਘ ਉਹਦਾ ਸੀਨੀਅਰ ਸੀਗਾ, ਕਿਸਾਨਾਂ ਦੇ ਵਿੰਗ 'ਤੇ ਲਾਇਆ ਹੋਇਆ ਸੀ, ਉਹਦਾ ਅਸਤੀਫਾ ਲੈ ਕੇ ਕਿਸਾਨਾਂ ਨਾਲ ਖੜ ਗਿਆ। ਸੋ ਇੱਕ ਜਿਹੜੀ ਹੈ ਨਵੇਂ ਪ੍ਰਧਾਨ ਬਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੀਬੀ ਜਾਗੀਰ ਕੌਰ, ਉਹਨਾਂ ਨੇ ਕਿਹਾ ਗਿਆ ਕਿ ਜਿਹੜੇ ਕਿਸਾਨ ਆਏ ਆ ਸਾਡੇ ਭੇਜੇ ਵੀ ਆਏ ਆ। ਦੇਖੋ ਬੀਬੀ ਜਾਗੀਰ ਕੌਰ ਕਹੀ ਜਾਵੇ, ਹੋਰ ਧਾਰਮਿਕ ਸੰਸਥਾਵਾਂ ਜਿੰਨੀਆਂ ਮਰਜ਼ੀ ਕਹੀ ਜਾਣ, ਕਿਸਾਨ ਆਪਦੇ ਮਸਲੇ ਲੈ ਕੇ ਆਏ ਹੋਏ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਦਾ ਕੰਮ ਹੈ। ਅਸੀਂ ਬੀਬੀ ਜੀ ਨੂੰ ਬੇਨਤੀ ਕਰਾਂਗੇ, ਪ੍ਰਧਾਨ ਜੀ ਨੂੰ ਬਹੁਤ ਉੱਚਾ ਪਦਵਾ ਹੈ ਉਹਨਾਂ ਦਾ, ਉੱਤਾ ਪਦਵਾ, ਉਹਦੀ ਸ਼ਾਨ ਆਨ ਸ਼ਾਨ ਨੂੰ ਕਾਇਮ ਰੱਖਣ, ਇਹੋ ਜਿਹੇ ਬੋਲ ਜਿਹੜੇ ਕੋਈ ਸੋਚ ਸਮਝ ਕੇ ਬਿਆਨ ਦੇਣੇ ਚਾਹੀਦੇ ਆ। ਇਦੋਂ ਵੱਧ ਮੈਂ ਟਿੱਪਣੀ ਕਰਕੇ, ਕਿਉਂਕਿ ਸਾਡੀ ਸਤਿਕਾਰਯੋਗ ਆ ਉਹ ਵੱਡੀ ਕਿਸਾਨਾਂ ਦੀ ਜਾਂ ਖੇਤ ਸਿੱਖਾਂ ਦੀ ਸੰਸਥਾ, ਉਹ ਵੱਡੀ ਉੱਚ ਅਦਾਲਤ ਹੈ, ਇਸ ਕਰਕੇ ਉਹਨਾਂ ਨੂੰ ਬਹੁਤ ਸੋਚ ਸਮਝ ਕੇ, ਇਕੱਲੇ ਉਹ ਇੱਥੇ ਸਿੱਖ ਨਹੀਂ ਆਏ ਹੋਏ, ਆ ਹਰਿਆਣੇ ਦੇ ਲੋਕ, ਹਰਿਆਣਾ ਸਾਡਾ ਛੋਟਾ ਭਾਈ ਹੈ, ਹਰਿਆਣੇ ਦਾ ਬੱਚਾ ਬੱਚੀ ਹੈ, ਉਹਨਾਂ ਦਾ ਐਡਾ ਹਮਾਇਤ ਆ ਸਾਨੂੰ। ਮੈਂ ਪਾਣੀ ਦਾ ਕੀਤਾ ਫੋਨ ਇੱਕ ਇੱਥੇ ਹਰਿਆਣੇ ਦੀ ਸੰਸਥਾ ਜਿਹੜੀ ਪਾਣੀ ਵਰਤਾਉਂਦੀ ਹੈ, ਵੀ ਫਲਾਨੇ ਕੈਂਪ ਦੇ ਵਿੱਚ ਸਾਡਾ ਪਾਣੀ ਤੋੜਾ ਪੈ ਕੇ ਲੈ ਕੇ ਆਓ, ਉਹ ਕਹਿੰਦੇ ਜੀ ਪਾਣੀ ਤਾਂ ਆਉਂਦਾ, ਅਸੀਂ ਨਾਲ ਘਿਓ ਲਈ ਆਉਂਦੇ ਹਾਂ। ਹਿੰਦੂ ਸਿੱਖ ਦਾ ਮਾਮਲਾ ਰਹਿ ਗਿਆ ਇਹ, ਕੋਈ ਪਾਰਟੀਆਂ ਦੇ 'ਚ ਘੱਲੇ ਹੋਏ ਕਹੀ ਜਾਂਦੇ ਆ, ਕੋਈ ਸੰਸਥਾਵਾਂ ਦੇ ਘੱਲੇ ਹੋਏ ਕਹਿੰਦੇ, ਨਹੀਂ ਬਿਲਕੁਲ ਆਪਦੀ ਸੋਚ ਸਮਝ ਕੇ ਆਏ ਹੋਏ ਆ ਸਿੱਖ, ਸਾਡੇ ਸਾਰੇ ਇਹਦੇ 'ਚ ਸਿੱਖ ਵੀ ਹੈ, ਹਿੰਦੂ ਵੀ ਹੈ, ਹੋਰ ਧਰਮਾਂ ਦੇ ਲੋਕ ਵੀ ਹੈ, ਕਿਉਂਕਿ ਇਹ ਕਿੱਤੇ ਦੀ ਲੜਾਈ ਹੈ। ਅੱਜ ਖੇਤੀ ਕਿੱਤੇ ਨੂੰ ਖਤਰਾ ਖੜਾ ਹੋਇਆ ਹੋਇਆ, ਖੇਤੀ ਕਰਨ ਵਾਲੇ ਲੋਕ ਸਾਰੇ, ਅੱਜ ਸਾਡਾ ਧਰਮ ਖੇਤੀ ਕਿੱਤਾ ਹੈ, ਉਹਨੂੰ ਬਚਾਉਣ ਦਾ ਸਵਾਲ ਹੈ। ਅਸੀਂ ਕਹਿੰਦੇ ਹਾਂ ਉਹੋ ਜਿਹੜੇ ਉੱਚੇ ਪਦਵੀਆਂ 'ਤੇ ਬੈਠੇ ਹੋਏ ਆ, ਕਿਸੇ ਵੀ ਧਾਰਮਿਕ ਆਗੂ ਆ, ਉਹਨਾਂ ਨੂੰ ਸੋਚ ਸਮਝ ਕੇ ਬਿਆਨ ਦੇਣੇ ਚਾਹੀਦੇ ਆ, ਮੁੜ ਕੇ ਉਹੋ ਜਿਹੇ ਬਿਆਨ ਨਾ ਦੇਣ ਜਿਹਦਾ ਮੁੜ ਕੇ ਜਵਾਲ ਸੁਆਬ ਬਣਨ। ਸਾਨੂੰ ਵੀ ਇਸ ਲਈ ਅਸੀਂ ਸੰਕੋਚ ਕਰਾਂਗੇ ਇਸ ਗੱਲ ਤੋਂ, ਇਦੋਂ ਵੱਧ ਟਿੱਪਣੀ ਨਹੀਂ ਕਰਦੇ। ਧਾਰਮਿਕ ਮਸਲਿਆਂ ਦੇ ਉੱਤੇ ਬੜੇ ਮੋਰਚੇ ਲੱਗੇ ਆ ਪੰਜਾਬ ਦੇ ਵਿੱਚ, ਲੱਗਦੇ ਰਹੇ ਆ। ਆਰਥਿਕ ਮਸਲੇ ਦੇ ਉੱਤੇ ਪਹਿਲੀ ਵਾਰ ਐਡਾ ਵੱਡਾ ਮੋਰਚਾ ਪੰਜਾਬ ਦੇ ਵਿੱਚੋਂ ਲੱਗਦਾ ਦਿਖਾਈ ਦੇ ਰਿਹਾ, ਇਹਦੇ ਮਤਲਬ ਜਿਹੜਾ ਇਹ ਮੋਰਚਾ ਹੈ, ਇਹ ਕਿਸ ਤਰੀਕੇ ਨਾਲ ਹੁਣ ਜਿੱਤ ਵਾਲੇ ਪਾਸੇ ਵਧੇਗਾ, ਜਾਂ ਕੋਈ ਸਰਕਾਰ ਕੋਈ ਚਾਲ ਚੱਲ ਸਕਦੀ ਹੈ? ਦੇਖੋ ਸਰਕਾਰ ਚਾਲਾਂ ਚੱਲਦੀ ਆਈ ਆ, ਪਹਿਲਾਂ ਵੀ ਚੱਲਦੇ ਰਹੇ ਆ, ਇਸ ਮੋਰਚੇ ਦੌਰਾਨ ਵੀ ਉਹਨਾਂ ਨੇ ਬਹੁਤ ਚਾਲਾਂ ਚੱਲੀਆਂ, ਸਾਡੇ ਮੋਰਚੇ ਦੌਰਾਨ ਉਹਨਾਂ ਨੇ ਕਿੰਨ ਕੀ ਨਹੀਂ ਕਿਹਾ ਇਸ ਮੋਰਚਾਕਾਰੀਆਂ ਨੂੰ, ਇਹ ਨਕਸਲੀ ਹੈ ਜੀ, ਇਹ ਅੱਤਵਾਦੀ ਹੈ ਜੀ, ਇਹ ਖਾਲਿਸਤਾਨੀ ਹੈ ਜੀ, ਇਹ ਟੁਕੜੇ ਟੁਕੜੇ ਗੈਂਗ ਹੈ ਜੀ, ਜਦੋਂ ਮੈਂ ਕੀ ਕਿਹੜੇ ਕਿਹੜੇ ਸ਼ਬਦਾਂ ਦਾ ਵਿਸ਼ਲੇਸ਼ਣ ਕਰਾਂ ਜਿਨ੍ਹਾਂ ਨੇ ਉਹਨਾਂ ਨੇ ਕਿਹੜਾ ਦੋਸ਼ ਆ ਜਿਹੜਾ ਸਾਡੇ ਇਸ ਘੋਲ 'ਤੇ ਲਾਇਆ ਨਹੀਂ, ਪਰ ਉਹਨਾਂ ਦੀ ਕੋਈ ਨਹੀਂ ਚੱਲੀ। ਇਸ ਕਰਕੇ ਕਿਉਂਕਿ ਇਹ ਲੋਕ ਧਰਮਾਂ ਤੋਂ ਉੱਪਰ ਉੱਠ ਕੇ, ਫਿਰਕਿਆਂ ਤੋਂ ਉੱਪਰ ਉੱਠ ਕੇ ਆਪਦੇ ਕਿੱਤੇ ਦੀ ਬਚਾਉਣ ਲੜਾਈ ਨੂੰ ਬਚਾਉਣ ਲੈ ਕੇ ਆਏ ਹੋਏ ਆ, ਅਤੇ ਜਦੋਂ ਲੋਕ ਆਏ ਕਿੱਤੇ ਦੀ ਲੜਾਈ 'ਤੇ ਆਰਥਿਕ ਲੜਾਈ ਨੂੰ ਲੜਨ ਦੇ ਇੱਕ ਮੱਤ ਹੋ ਜਾਣ। ਦੇਖੋ ਅਸੀਂ ਪੰਜਾਬ 'ਚੋਂ ਘੋਲ ਸ਼ੁਰੂ ਕੀਤਾ, ਅੱਜ ਕੁੱਲ ਸਟੇਟਾਂ ਦੇ ਕਿਸਾਨ ਇਹਦੇ ਦੁਆਲੇ ਆ ਰਹੇ ਆ, ਹਰਿਆਣਾ ਤਾਂ ਪੂਰਾ ਜਾਣੀ ਪੰਜਾਬ ਵਰਗ ਹੀ ਇਹਦੇ ਹਰਿਆਣਾ ਉੱਠਿਆ ਹੋਇਆ, ਯੂਪੀ ਵਾਲੇ ਅੱਡ ਉੱਠੇ ਹੋਏ ਆ, ਦੂਜੇ ਸਾਰੇ ਸਟੇਟਾਂ ਦੇ ਉੱਠੇ ਹੋਏ ਆ। ਘੋਲ ਤਾਂ ਮੁਲਕ ਤੋਂ ਛੱਡ ਕੇ ਇਹ ਦੁਨੀਆ ਪੱਧਰ ਦਾ ਬਣ ਗਿਆ, ਅੱਜ ਹੀ ਤੁਸੀਂ ਅਖਬਾਰਾਂ ਦੀਆਂ ਖਬਰਾਂ ਪੜ੍ਹੋ, ਆਸਟ੍ਰੇਲੀਆ ਦੇ ਵਿੱਚ ਕਿੰਨੇ ਮੁਜ਼ਾਹਰੇ ਹੋਏ ਆ,
ਜਾਣੀ ਪੂਰੇ ਮੁਲਕ ਦੇ ਸੰਸਾਰ ਦੇ ਲੋਕਾਂ ਦਾ ਘੋਲ ਬਣ ਗਿਆ, ਜੋਕਾਂ ਦੇ ਭਾਦੀ ਬਣਨੀਆਂ, ਅਤੇ ਲੋਕ ਹਮੇਸ਼ਾ ਜਿੱਤਦੇ ਆਏ ਆ, ਜਿੱਤ ਕੇ ਨਿਕਲਣਗੇ। ਲੰਮਾ ਹੋ ਸਕਦਾ, ਕੋਈ ਗੱਲ ਨਹੀਂ, ਕੁਰਬਾਨੀਆਂ ਹੋ ਸਕਦੀਆਂ, ਉਹਦੇ ਲਈ ਤਿਆਰ ਹੋ ਕੇ ਆਏ ਹੋਏ ਆ ਬੰਦੇ, ਅਤੇ ਅਸੀਂ ਕੁਰਬਾਨੀਆਂ ਦੇਣ ਲਈ ਤਿਆਰ ਹਾਂ, ਘੋਲ ਜਿੱਤਾਂਗੇ ਹਰ ਹਾਲਤ। ਸੋਸ਼ਲ ਮੀਡੀਆ ਦੇ ਉੱਤੇ ਇੱਕ ਚਰਚਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੰਬਾਨੀ ਦੇ ਪੋਤਾ ਹੁੰਦਾ ਤਾਂ ਉਸਦਾ ਪਤਾ ਲੈਣ ਜਾਂ ਪਤਾ ਲੈਂਦੇ ਆ, ਪਰ ਕਿਸਾਨ ਜਿਹੜੇ ਲੰਮੇ ਸਮੇਂ ਤੋਂ ਧਰਨੇ 'ਤੇ ਬੈਠੇ ਆ ਅਤੇ ਹਰ ਰੋਜ਼ ਕੋਈ ਨਾ ਕੋਈ ਕਿਸਾਨ ਦੀ ਇੱਥੇ ਮੌਤ ਵੀ ਹੋ ਜਾਂਦੀ ਹੈ, ਇਹਨਾਂ ਦਾ ਪਤਾ ਲੈਣ ਨਹੀਂ ਆ ਰਹੇ, ਇਹਦੇ ਬਾਰੇ ਉਹਨਾਂ ਦਾ ਕੀ? ਉਹ ਜਦੋਂ ਹੈ ਹੀ ਨਹੀਂ ਸਾਡੇ ਲੋਕਾਂ ਦੇ, ਉਹ ਜੋਕਾਂ ਦੇ ਆ, ਉਹ ਤਾਂ ਡਾਨੀਆਂ ਬਾਨੀਆਂ ਮੋਦੀਆਂ ਟਾਟਿਆਂ ਬਿਰਲਿਆਂ ਦੇ ਆ, ਉਹ ਸਾਰੇ ਉਹਨਾਂ ਨਾਲ ਸਮਝੌਤੇ ਕੀਤੇ, ਉਹਨਾਂ ਦੀ ਖੇਡ ਹੈ। ਜਿਹੜਾ ਇੱਕ ਉਹ ਇੱਥੇ ਕਹਿੰਦੇ ਆ ਨਾ ਵੀ ਇੱਕ ਲੋਕਾਂ ਦਾ ਧੜਾ, ਇੱਕ ਜੋਕਾਂ ਦਾ ਧੜਾ, ਉਹ ਜੋਕਾਂ ਦੇ ਧੜੇ ਦੇ ਆ, ਲੋਕਾਂ ਦੇ ਧੜੇ ਦੇ ਤਾਂ ਪਖੰਡ ਕਰਦੇ ਆ ਉਹ, ਲੋਕਾਂ ਤੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ, ਲਾਰੇ ਲਾਉਣੇ ਹੁੰਦੇ ਆ, ਉਹ ਤੋਂ ਲੋਕਾਂ ਦੇ ਬਣਦੇ ਆ, ਮੁੜ ਕੇ ਜੋਕਾਂ ਨਾਲ ਹੀ ਸਾਰਾ ਕੁਝ ਕਰਦੇ ਆ। ਉਹਨਾਂ ਦਾ ਸਿਰ ਦੁੱਖੇ ਉੱਧਰ ਵੀ ਜਾਣਗੇ, ਜਦੋਂ ਉਹਨਾਂ ਦੇ ਜਾਣਗੇ ਲੋਕ ਇੱਥੇ ਮਰੀ ਜਾਣ, ਕੋਈ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਦਿੱਲੀ ਦੇ ਵਿੱਚ ਬੈਠੇ ਆ, ਬਥੇਰੀਆਂ ਸੰਸਥਾਵਾਂ ਉਹਨੂੰ ਕਹੀ ਜਾਂਦੀਆਂ ਵੀ ਮੋਦੀ ਨੂੰ ਆਦੀਦਾ ਨਹੀਂ, ਰੋਜ਼ ਇੱਕ ਜਾਣ ਲੱਗ ਜਾਂਦੀ ਆ, ਠੰਡ ਨਾਲ ਠੋਰ ਠੋਰ ਕਰਦੇ ਤੁਰੇ ਆਏ, ਕਿਵੇਂ ਕਿੱਥੋਂ ਦੂਰੋਂ ਦੂਰੋਂ ਚੱਲ ਕੇ ਤਿੰਨ ਤਿੰਨ ਚਾਰ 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 ਸੌ ਕਿਲੋਮੀਟਰ ਤੋਂ ਆ ਕੇ ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਬੱਚੇ ਬੈਠੇ ਆ, ਬਜ਼ੁਰਗ ਬੈਠੇ ਆ, ਜਾਨ ਦੀ ਬਾਜ਼ੀ ਲਾਈ ਬੈਠੇ ਆ, ਇਹ ਭਲਾ ਊਂ ਹੀ ਬੈਠੇ ਆ? ਪਰ ਇਸ ਕਰਕੇ ਮੋਦੀ ਤੋਂ ਆਸ, ਇਸ ਕਰਕੇ ਨਹੀਂ, ਮੋਦੀ ਉਹਨਾਂ ਦਾ, ਲੋਕਾਂ ਦਾ ਨਹੀਂ, ਮੋਦੀ ਜੋਕਾਂ ਦਾ ਹੈ। ਉੱਧਰ ਜੇ ਟਾਟਿਆਂ ਬਿਰਲਿਆਂ ਦੇ ਅਬਾਡੀਆਂ ਬਾਨੀਆਂ ਤਾਂ ਉਹਨਾਂ ਦਾ ਸਿਰ ਵੀ ਦੁਖੂਗਾ, ਇਹ ਆਪਦਾ ਸਿਰ ਉਹਨਾਂ 'ਚ ਲਾਊਗਾ, ਲੋਕਾਂ ਦੀ ਕੋਈ ਪਰਵਾਹ ਨਹੀਂ ਇਹਨਾਂ ਨੂੰ। ਇਸ ਕਰਕੇ ਲੋਕਾਂ ਨੇ ਤਾਂ ਆਪਦੀ ਹੁਣ ਠਾਣੀ ਹੋਈ ਆ, ਮੋਦੀ ਨੂੰ ਥਾਂ ਟਿਕਾਣੇ ਲਿਆਉਣਗੇ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ। ਇਹ ਸਨ ਸ਼ਿੰਗਾਰਾ ਸਿੰਘ ਮਾਨ, ਸਕੱਤਰ BKU ਏਕਤਾ ਗਰਾਹਾਂ, ਜਿਨ੍ਹਾਂ ਨੇ ਕਿਹਾ ਕਿ ਜਿਹੜੀ ਮੋਦੀ ਸਰਕਾਰ ਹੈ ਉਹ ਸਾਡੇ ਸਬਰ ਨੂੰ ਪਰਖ ਰਹੀ ਹੈ। ਨਾਲ ਹੀ ਉਹਨਾਂ ਕਿਹਾ ਕਿ ਮੋਦੀ ਸਰਕਾਰ ਜੋ ਕੰਮ ਕਰ ਰਹੀ ਹੈ ਉਹ ਕਾਰਪੋਰੇਟਾਂ ਲਈ ਕਰ ਰਹੀ ਹੈ, ਉਹ ਕੰਮ ਉਹਨਾਂ ਲੋਕਾਂ ਲਈ ਕਰ ਰਹੀ ਹੈ ਜਿਨ੍ਹਾਂ ਨੇ ਉਹ ਬਣਾਈ ਹੈ। ਪਰ ਜਿਹੜੀ ਅਸਲ ਲੋਕਤੰਤਰ ਦੇ ਵਿੱਚ ਜਿਹੜੀ ਸਰਕਾਰ ਹੁੰਦੀ ਹੈ ਉਹ ਲੋਕਾਂ ਦੀ ਹੁੰਦੀ ਹੈ, ਅਤੇ ਉਹਨਾਂ ਨੂੰ ਲੋਕਾਂ ਲਈ ਕੰਮ ਕਰਨਾ ਚਾਹੀਦਾ। ਪਰ ਇਸ ਵਕਤ ਉਹ ਸਾਡੇ ਘੋਲਾਂ ਨੂੰ ਬਦਨਾਮ ਕਰਨ, ਸਾਡੇ ਦੇ ਉੱਤੇ ਫੰਡ ਨੂੰ ਲੈ ਕੇ ਸਵਾਲ ਚੁੱਕਣ 'ਤੇ ਲੱਗੀ ਹੋਈ ਹੈ। ਇਹ ਫੰਡ ਚੁੱਕਣ ਦੇ ਡਰ ਤੋਂ ਕੋਈ ਸਿਆਸੀ ਪਾਰਟੀਆਂ ਡਰਦੀਆਂ ਹੋਣਗੀਆਂ, ਉਹਨਾਂ ਦਾ ਕਹਿਣਾ ਅਸੀਂ ਲੋਕਾਂ ਦਾ ਪੈਸਾ ਦਸਵੰਧ ਇਕੱਠਾ ਹੋਇਆ ਸਾਡੇ ਕੋਲ ਆਉਂਦਾ, ਅਸੀਂ ਨਾ ਡਰਦੇ ਹਾਂ, ਸਾਡਾ ਜਿਹੜਾ ਪੈਸਾ ਬੜੇ ਪਾਰਦਰਸ਼ੀ ਤਰੀਕੇ ਨਾਲ ਹੈ। ਸੋ ਇਸ ਕਰਕੇ ਮੋਦੀ ਸਰਕਾਰ ਨੂੰ ਇਹਨਾਂ ਗੱਲਾਂ ਤੋਂ ਬਾਜ਼ ਆ ਜਾਣਾ ਚਾਹੀਦਾ। ਇਹ ਗੱਲ ਸ਼ਿੰਗਾਰਾ ਸਿੰਘ ਮਾਨ ਨੇ ਕਹੀ ਹੈ। ਕੈਮਰਾਮੈਨ ਯਾਦਵਿੰਦਰ ਦੇ ਨਾਲ ਮਨਿੰਦਰਜੀਤ ਸਿੱਧੂ, ਬਾਬੂ ਸ਼ਾਹੀ ਟਾਈਮਸ।